ਨੱਕ ਵੀ ਬੰਦ ਸੀਗਾ ਤੇ ਮੇਰੇ ਗਲੇ 'ਚ ਇੱਕਦਮ ਰੇਸ਼ਾ ਬਣ ਗਿਆ ਸੀ। ਨੱਕ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀਗੀ। ਕੋਵਿਡ ਦੀ ਮੈਂ ਦਵਾਈ ਵੀ ਪਾਈ ਰਾਤ ਨੂੰ ਨੱਕ 'ਚ ਖੋਲ੍ਹਣ ਵਾਸਤੇ, ਫਿਰ ਵੀ ਮੈਨੂੰ ਟਿਕਾਣ ਆਇਆ ਤੇ ਸੈਫਟੀਲੀਨ ਗੋਲੀਆਂ ਵਾਲਿਆਂ ਦੀਆਂ ਉਹ ਵੀ ਲਈਆਂ ਮੈਂ। ਅੱਜ ਸੁਬਾਹ ਬਦਾਮ ਰੋਗਨ ਵੀ ਪਾਇਆ ਤੇ ਚੱਲ ਵੀ ਚੱਬੇ ਥੋੜੇ ਜਿਹੇ ਵੀ ਗਰਮੈਸ਼ ਨਾਲ ਮੇਰਾ ਨੱਕ ਖੁੱਲ ਗਿਆ। ਰੇਸ਼ਾ ਥੋੜਾ ਜਿਹਾ ਸੰਘਣਾ ਦਾ ਹੋਇਆ। ਅਦਰਕ ਵਗੈਰਾ ਵੀ ਲਿਆ ਕੱਲ, ਕਈ ਓੜ ਕੀਤੇ ਤੇ ਅੱਜ ਮੈਂ ਸ਼ਿਵਰਾਜ ਦੀ ਗੱਲ ਕੋਲੇ ਆ ਗਿਆ ਨਿਹਾਲ ਸਿੰਘ ਵਾਲੇ 10 ਵਜੇ ਤੇ ਮੈਂ ਆ ਕੇ ਇਹਨਾਂ ਨੂੰ ਬੇਨਤੀ ਕੀਤੀ। ਇਹਨਾਂ ਨੇ ਪਹਿਲਾਂ ਵੀ ਵੀਡੀਓ ਪਾਈ ਸੀ, ਸਾਡੇ ਪਿੰਡ ਦੇ ਬੱਚਾ ਸੀ ਜਿਹਦੀ ਐਲਰਜੀ ਇਹਨਾਂ ਨੇ ਨੱਕ ਦੀ ਠੀਕ ਕੀਤੀ ਹੈ। ਉਸ ਮਕਸਦ ਨਾਲ ਮੈਂ ਇਹਨਾਂ ਕੋਲੇ ਆਇਆ। ਮੈਂ ਕਿਹਾ ਵੈਦ ਜੀ ਮੈਂ ਐਂ ਕਰਕੇ ਪ੍ਰੋਬਲਮ ਚੱਲ ਰਿਹਾ ਤਾਂ ਸਾਰੀ ਦੱਸਿਆ ਵੀ ਮੈਂ ਐਂ ਕਰਕੇ ਰੇਸ਼ੇ ਨਾਲ ਜਿਹੜਾ ਨੱਕ ਵੱਧਦਾ ਮੈਂ ਪ੍ਰੋਬਲਮ ਵਿੱਚ ਤੇ ਮੈਂ ਤੇ ਹੁਣ ਦੱਸਦਾ ਵੀ ਮੈਂ ਆਹ ਦਵਾਈਆਂ ਲਈ ਸੈਫਟੀ ਲਈ ਮੈਂ ਲਈ ਹਵਾਲੇ ਦੀ ਰਾਤ ਵੀ ਲਈ ਉਹ ਵੀ ਲਈ ਆ ਤੇ ਬਰਾਬਰ ਉਹਨੇ ਵੀ ਪਾਇਆ ਨੱਕ 'ਚ ਕਰ ਨੱਕ ਸੀ ਪੱਧ ਰਿਹਾ। ਪਰ ਇਹਨਾਂ ਨੇ ਨਾ ਕੋਈ ਇੱਕੋ ਹੀ ਡੋਜ਼ ਬਣਾ ਕੇ ਦਿੱਤੀ ਕੋਲੀ ਪਾਤੀ। ਜਦੋਂ ਮੈਂ ਚਮਚੇ ਨਾਲ ਚੱਕਣ ਲੱਗਿਆ ਤਾਂ ਮੈਨੂੰ ਨਾਲ ਦੀ ਨਾਲ ਰਾਹਤ ਮਿਲੀ। ਮੇਰੇ ਨੱਕ 'ਚੋਂ ਹਵਾ ਕ੍ਰਾਸ ਹੋਣ ਲੱਗ ਗਈ ਉਹਦੀ ਤੇ ਮੈਨੂੰ ਜੀ ਬਹੁਤ ਰਾਹਤ ਮਹਿਸੂਸ ਹੋਈ ਹੈ ਤੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਤੇ ਪਰ ਜਿਵੇਂ ਕਹਿ ਦਿੰਦੇ ਨਾ ਕਿ ਆਯੁਰਵੈਦ ਦੇ ਰਿਜ਼ਲਟ ਹੌਲੀ ਹੌਲੀ ਅੰਗਰੇਜ਼ੀ ਦਵਾਈਆਂ ਤੇਜ਼ੀ ਨਾਲ ਕੰਮ ਕਰਦੇ ਆ, ਨਹੀਂ ਇਹ ਗਲਤ ਆ। ਆਯੁਰਵੈਦਿਕ ਦਵਾਈਆਂ ਵੀ ਕਈ ਵਾਰ ਬਹੁਤ ਫਾਸਟ ਕੰਮ ਕਰਦੇ ਤੇ ਆ ਇਹਨਾਂ ਨੇ ਕੌਲੀ 'ਚ ਪਾ ਕੇ ਦਿੱਤੀ ਸੀ ਦਵਾਈ ਮੈਨੂੰ। ਇਹ ਦਵਾਈ ਮੈਂ ਹੁਣ ਚੱਕ ਲਈ ਹੈਗੀ ਤੇ ਮੈਂ ਅੱਗੇ ਨੂੰ ਰਾਹਤ ਮਹਿਸੂਸ ਕਰਦਾ। ਇਹਨਾਂ ਨੇ ਮੈਨੂੰ ਡੱਬੀ ਵੀ ਪਾ ਕੇ ਦਿੱਤੀ ਦਵਾਈ, ਕਹਿੰਦੇ ਇਹ ਦਵਾਈ ਤੁਸੀਂ ਦਿਨ 'ਚ 4-5 ਵਾਰੀ ਚੱਟੋ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਤੇ ਮੈਂ ਤੁਹਾਨੂੰ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਸਾਰੇ ਵੈਦ ਭਰਾਵਾਂ ਨੂੰ ਇਹਦੇ ਬਾਰੇ ਦੱਸਿਆ ਜਾਵੇ ਤੇ ਹੋਰ ਵੀ ਜਿਹੜੇ ਸਾਡੇ ਵੈਦ ਵੀਰ ਆ ਮਿਹਨਤੀ ਆ ਉਹ ਇਹਦਾ ਫਾਇਦਾ ਉਠਾ ਲੈਣ ਤੇ ਲੋਕਾਂ ਦਾ ਭਲਾ ਕਰਦੇ ਨੇ। ਤੇ ਮੈਂ ਬਹੁਤ ਧੰਨਵਾਦ ਕਰਦਾ ਜੀ, ਬਹੁਤ ਮਿਹਰਬਾਨੀ ਜੀ ਡਾਕਟਰ ਸ਼ਿਵਰਾਜ ਗਰਗ ਜੀ ਤੇ ਇਹਨਾਂ ਦਾ ਬਹੁਤ ਧੰਨਵਾਦ ਜੀ। ਇਹਨਾਂ ਨੇ ਕੋਈ ਆਪਦੇ ਜਿਹੜੇ ਪ੍ਰੈਕਟੀਕਲ ਕੀਤੇ ਆ, ਅਨੁਭਵ ਰਹੇ ਕਿ ਸਾਧੂ ਸੰਤਾਂ ਕੋਲੇ ਰਹੇ ਆ ਤੇ ਭਗਤ ਆਨੰਦ ਜੀ ਤੇ ਹੋਰ ਅਨੇਕਾਂ ਮਹਾਤਮਾ ਕੋਲੇ ਜਾਂਦੇ ਰਹੇ ਆ ਤੇ ਬਹੁਤ ਵਧੀਆ ਐਕਸਪੀਰੀਅੰਸ ਆ ਜੀ।